ਥਰ ਕੀ ਬਾਬਾ ਬੱਤੀ ਓਏ। ਮੇਰੀ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਕਿਰਪਾ ਕਰਕੇ ਸਮਾਜ ਸੇਵਕ, ਸੱਭਿਆਚਾਰਕ, ਧਾਰਮਿਕ ਬਿਰਤੀ ਵਾਲੇ ਲੋਕ ਅਤੇ ਫੇਸਬੁੱਕ ਵੱਡੇ ਵਿਦਵਾਨ ਅਤੇ ਬੀਬੀਆਂ ਸਾਡੀ ਵੀਡੀਓ ਨਾ ਦੇਖਣ, ਕਿਉਂਕਿ ਸਾਡੀ ਵੀਡੀਓ ਦੇ ਵਿੱਚ ਗਾਲਾਂ ਨਿਕਲ ਜਾਂਦੇ ਨੇ। ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਵੀ ਗਾਲਾਂ ਨਾ ਕੱਢੀਏ, ਸਾਡੇ ਵੀਰ ਫਿਰ ਵੀ ਆਪਦੇ ਜਜ਼ਬਾਤਾਂ ਨੂੰ ਕਾਬੂ ਨਹੀਂ ਕਰ ਸਕਦੇ, ਗਾਲ ਨਿਕਲ ਜਾਂਦੀ ਹੈ। ਇਹ ਵੀਡੀਓ ਸਾਡੀ ਲੁੱਚੇ ਲੰਡੇ ਅਤੇ ਕਾਲੇ ਤੇਲ ਵਾਲੇ ਵੀਰਾਂ ਵਾਸਤੇ ਹੈ। ਨਾ ਹੀ ਸਾਡਾ ਚੈਨਲ ਸਬਸਕ੍ਰਾਈਬ ਕਰੋ, ਨਾ ਹੀ ਉਹ ਘੰਟੀ ਦਬਾਓ, ਕਿਉਂਕਿ ਯੂਟਿਊਬ ਫੇਸਬੁੱਕ 'ਤੇ ਬਹੁਤ ਵਧੀਆ ਵਧੀਆ ਚੀਜ਼ਾਂ ਪਈਆਂ, ਤੁਸੀਂ ਉਹ ਜਾ ਕੇ ਦੇਖੋ, ਸਾਡਾ ਗੰਦ ਨਾ ਦੇਖੋ। ਧੰਨਵਾਦ। ਸਾਰਾ ਦਿਨ ਤਾਂ ਬਾਹਰ ਫਿਰਦਾ ਰਹਿੰਦਾ ਉਹ ਬੇਬੇ, ਉਹ ਬਾਹਰ ਹੱਥ ਅੱਜ ਤਾਂ ਬਾਪੂ ਬਰਨਾਲੇ ਗਿਆ ਸੀ। ਕੀ ਕਰਨ ਗਿਆ ਬਰਨਾਲੇ? ਉਹ ਤੇਰੇ ਖਾਤਰ ਸੂਟ ਲੈ ਕੇ ਆਇਆ ਕਿੰਨੇ ਘੰਟ। ਮੇਰੇ ਖਾਤਰ ਕਿਹੜੇ ਸੂਟ ਲਿਆ? ਮੈਂ ਤਾਂ 2 ਸਾਲਾਂ ਦੇ ਭੱਦੇ ਰੰਗਾਂ ਵਾਲੇ ਸੂਟ ਪਾਈ ਜਾਂਦੀ ਆ। ਉਹ ਬੇਬੇ ਕਿਉਂ ਗੱਪ ਮਾਰਦੀਆਂ, ਲੈ ਕੇ ਤਾਂ ਆਇਆ ਕਿੰਨੇ ਘੰਟ ਬੂਟੀਆਂ ਵਾਲੇ ਸੂਟ ਤੇਰੇ ਖਾਤਰ। ਮੇਰੇ ਖਾਤਰ ਨਹੀਂ, ਕੋਈ ਸੂਟ ਆਰਡਰ ਲੈ ਕੇ ਆਇਆ ਇਹ। ਪਾਣੀ ਫੜਾਓ ਜਵਾਕੋ, ਪਾਣੀ ਪਾਣੀ ਫੜਾਓ ਨਾਲੇ, ਹੁਣ ਤੇਰੇ ਮੂੰਹ 'ਚ ਬੁਰਕੀ ਅੜ ਗਈ ਤੇਰੇ। ਨੂਣ ਯਾਰ ਜਮੀ ਨਹੀਂ ਪਾਉਂਦੇ ਦਾਲ 'ਚ। ਦੱਸੀ ਪੁੱਤ ਨੂੰ ਨੂਣ ਹੈਗਾ ਕਿ ਨਾ? ਇੰਨੀ ਸਵਾਦ ਦਾਲ ਆ, ਨੂਣ ਨੂਣ ਪਰ ਸੂਟ ਦੱਸ ਕਿੱਧਰ ਗਏ ਆ? ਆਹੋ ਹੁਣ ਤੈਨੂੰ ਨੂਣ ਘੱਟ ਲੱਗਣ ਲੱਗ ਗਿਆ ਦਾਲ 'ਚ। ਉਹ ਸੂਟ ਤਾਂ ਭਾਈ ਮੈਂ ਲੈ ਕੇ ਆਇਆ ਸੂਟ ਤਾਂ। ਫਿਰ ਕਿੱਧਰ ਗਏ? ਉਹ ਭੈਣ ਦਾ ਖਸਮ ਰਾਹ 'ਚ ਕੁੱਤਾ ਆ ਗਿਆ। ਕਿਉਂ ਜਲੇਬੀਆਂ ਸੀ, ਉਹ ਕੁੱਤਾ ਆ ਗਿਆ? ਭੈਣ ਦੇ ਖਸਮ ਜੀ, ਕੱਟੇ ਜਿੱਡਾ ਕੁੱਤਾ ਸੀ, ਹਲਕਿਆ ਹੋਇਆ ਸੀ, ਮੇਰਾ ਸਾਰਾ ਸੂਟ ਹੀ ਖੋ ਕੇ ਲੈ ਗਿਆ। ਕੁੱਤੀ ਦਾ ਨਹੀਂ ਖੋ ਕੇ ਲੈ ਗਈ ਸੀ ਕਿਤੇ? ਪਕਾਈ ਨਹੀਂ ਮਾਰ ਦਿੰਦੇ, ਭੈਣ ਦਾ ਖਸਮ ਆ, ਕੁੱਤਾ ਲੈ ਗਿਆ ਮਹਾਂ ਸੂਟ ਅੱਧ ਵਿਚਾਲੇ ਪਾੜ ਤੇ। ਮਾਂ ਚੱਲ ਕੀ ਕਰਨੇ ਪੁੱਤ, ਦੇਖੀ ਗੱਪ ਮਾਰਦਾ, ਉਹ ਗੁਲਾਬ ਜਾਮਣਾ ਸੀ ਜਿਹੜਾ ਕੁੱਤਾ ਖੋ ਕੇ ਲੈ ਗਿਆ ਤਿੱਥੋਂ। ਕੋਈ ਨਾ, ਹੋਰ ਲਿਆ ਦੂ ਸੂਟ, ਅੱਗੇ ਤੈਨੂੰ ਸੂਟ ਨਹੀਂ ਲਿਆਂਦੇ। ਮੈਨੂੰ ਦੱਸ ਸੂਟ ਕਿੱਧਰ ਗਏ ਆ? ਤੇਰਾ ਪਤਾ ਮੈਨੂੰ 3900 ਲਾਂਬੇ ਦੇ ਗੁਆਂਢਣਾ ਨੇ। ਭੈਣ ਦੇ ਖਸਮਾਂ ਦੀ, ਕੁੱਤਾ ਲੈ ਗਿਆ ਖੋ ਕੇ, ਰੂੜੀਆਂ ਰਾਣੀਆਂ ਦੇ ਪਏ ਹੋਣਗੇ, ਪਾਟੇ ਚੱਕ ਲਈ, ਤੈਨੂੰ ਦੱਸ ਦੂ ਉੱਥੇ ਪਏ ਹੋਣ। ਤੇਨੇ ਕੀ ਕਰਨੇ ਨੇ ਸੂਟ ਭਲਾਂ ਦੀ? ਹਲਕਾ ਸੀ ਤਾਂ ਭੈਣ ਦਾ ਖਸਮ ਮੇਰਾ ਹੱਥ ਖਾ ਗਿਆ ਸੀਗਾ। ਦੇਖਾਂ ਓਏ, ਉਹ ਤਾਂ ਲਫਾਫਾ ਗੱਲ ਕਰ, ਕੁਦਰਤੀ ਹੱਥ ਤੋਂ ਦੂਰ ਸੀ। ਪੁੱਤ ਤੈਨੂੰ ਪਤਾ ਨਹੀਂ ਹੈਗਾ, ਹੁਣ ਕਹਿੰਦਾ ਹੱਥ ਦੂਰ ਸੀ। ਹਾਂ ਇਹ ਝੂਠਾ, ਇੱਕ ਨੰਬਰ ਦਾ ਕੁੱਤੇ ਨੇ, ਪਲਾਜੋ ਸਮਾਉਣੀ ਸੀ। ਦੱਸ ਪਤਾ ਕੀ ਕਰਦਾ ਫਿਰਦਾ ਰਹਿਣਾ ਬੇਬੇ, ਇਹਦਾ ਕੀ ਪਤਾ ਕਿਹਨੂੰ ਦੇ ਕੇ ਆਇਆ ਉਹ ਸੂਟ ਇਹ। ਉਹ ਚੁੱਪ ਕਰ ਜਾ ਭੈਣ ਦਾ ਖਤਮ, ਚੁੱਪ ਭੈਣ ਦਾ ਖਤਮ। ਉਹ ਸਾਰਾ ਦਿਨ ਬੇਬੇ ਲੋਕਾਂ ਦੇ ਗੇਟਾਂ ਦੇ ਖੜਾ ਰਹਿੰਦਾ ਇਹ। ਮੈਨੂੰ ਵੀ ਲਾਂਬੇ ਜੇ ਆਉਣ ਲੱਗ ਗਏ ਦੇ ਹੁਣ। ਭੈਣ ਦੇ ਖਤਮ ਜਿਹੜਾ ਤੈਨੂੰ ਲਾੜਾ ਕਰਦੀ ਆ, ਇਹ ਵੀ ਭੈਣ ਚੋਦੇ ਕੋਠਿਆਂ 'ਚ ਤੀਵੀਆਂ ਲੈ ਕੇ ਆਉਂਦਾ ਤੀਵੀਆਂ। ਉਹ ਤੈਨੂੰ ਕਿਹੜਾ ਕਹਿੰਦਾ ਬਾਪੂ? ਉਹ ਭੈਣ ਚੋਦਾ ਟੱਲੇ ਵਾਲੀ ਕਹਿੰਦਾ ਮੈਨੂੰ ਟੱਲੇ ਵਾਲੀ, ਤੇ ਤੂੰ ਯਕੀਨ ਕਰ ਲੈ ਗੱਪੀ ਬੰਦਾ, ਉਹ 3500 ਗੱਪ ਮਾਰਦਾ ਦਿਨ ਵਿੱਚ ਦੀ। ਉਹ ਆਪਣੀ ਮਾਰਦਾ ਭੈਣ ਚੋਦੀ ਅੱਡੇ ਉੱਤੋਂ ਦੀ ਲੈ ਕੇ ਗਿਆ, ਅੱਡੇ ਉੱਤੋਂ ਦੀ। ਉਹ ਬਾਜਾ ਬਾਪੂ ਹੀ ਗੱਪ ਮਾਰੀ ਜਾਂਦਾ, ਮੈਂ ਟੋਬੇ ਕੋਲ ਦੀ ਲੈ ਕੇ ਗਿਆ ਸੀ। ਆ ਦੇਖ ਟੋਬੇ ਕੋਲ ਦੀ ਲੈ ਕੇ ਗਿਆ, ਮੋਟਰਸਾਈਕਲ ਲੈ ਕੇ ਗਿਆ ਸੀ, ਮੋਟਰਸਾਈਕਲ। ਆ ਦੇਖ ਮੁੱਕਰ ਗਿਆ ਭੈਣ ਦਾ ਯਾਰ, ਸਾਰੇ ਆਪਦੇ ਵਰਗੇ ਲੱਗਦੇ ਹੁੰਦੇ ਇਹਨੂੰ। 100 ਕੰਮ ਆ, ਖੇਤ ਕਦੇ ਕੁਛ ਕਰ ਕਦੇ ਕੁਛ ਕਰ, ਤੈਨੂੰ ਤਾਂ ਆਪਦੇ ਵਰਗੇ ਵਿਹਲੇ ਲੱਗਦੇ ਆ ਸਾਰੇ। ਉਹ ਬਸ ਕਰ ਜਾ ਬਸ, ਜਿੱਦੇ ਤੇਰੀ ਗੁੱਤ ਪਟਾਈ ਨਾ ਤੈਨੂੰ ਫੇਰ ਪਤਾ ਲੱਗੂ ਭੈਣ ਚੋਰ ਜੀ। ਤੂੰ ਖਾ ਲਿਆ ਕਰਨ ਦੇ ਜਵਾਕ ਨੂੰ ਰੋਟੀ, ਮਗਰ ਪੈ ਗਿਆ ਪਹਿਲਾਂ ਮੇਰੇ ਆ ਕੇ, ਮਗਰ ਪੈ ਗਿਆ ਹੁਣ ਇਹਦੇ ਪੈ ਗਿਆ ਮਗਰ। ਭੈਣ ਚੋਰ ਦੀ ਉਹੀ ਚਮੜਾਈ ਜਾਂਦੀ ਇਹਨੂੰ। ਉਹ ਤੇਰੇ ਵਰਗਾ ਤਾਂ ਨਹੀਂ ਹੈਗਾ ਵੀ ਲੋਕਾਂ ਦੇ ਗੇਟਾਂ 'ਚ ਖੜਾ ਰਹੂੰ ਸਾਰਾ ਦਿਨ। ਪਕਾਈ ਨਾ ਮਾਰੋ, ਪਕਾਈ ਨਾ ਮਾਰਨ ਵਾਲੇ ਹੋਰ ਗੱਲਾਂ ਆਈਆਂ ਨੇ ਟਾਲ। ਸੂਟ ਦੱਸ ਪਹਿਲਾਂ ਬੇਬੇ ਦੇ ਕਿੱਥੇ ਨੇ? ਭੈਣ ਚੋਦਾ ਦੱਸ ਤਾਂ ਦਿੱਤਾ, ਕੁੱਤਾ ਲੈ ਕੇ ਭੱਜ ਗਿਆ। ਕੁੱਤੀਆਂ ਲੈ ਕੇ ਭੱਜ ਗਈਆਂ ਹੋਣਗੀਆਂ, ਕੁੱਤੀਆਂ ਲੈ ਕੇ ਭੱਜ ਗਈਆਂ, ਜਾਣਦਾ ਮੈਂ ਤੈਨੂੰ। ਉਹ ਨਾਲੇ ਆਪਦੇ ਘਰ ਵਾਲੇ ਨੂੰ ਤਾਂ ਲੈ ਆ ਭੈਣ ਚੋਦਾ, 2 ਮਹੀਨੇ ਹੋਏ ਹੁਣ ਤਾਂ ਲੋਕਡਾਊਨ ਮੁੱਕ ਗਿਆ। ਉਹ ਬਾਪੂ ਯਾਰ ਮੈਂ ਤੈਨੂੰ ਕੀ ਦੱਸਾਂ ਯਾਰ, ਉਹਦਾ ਫੋਨ ਬੰਦ ਕਰੀ ਬੈਠੀ ਆ। ਫੋਨ ਬੰਦ ਕਰੀ ਆਪਾਂ ਜਾ ਕੇ ਲੈ ਆਉਣੇ ਆ। ਓਏ ਬਾਪੂ ਨੇ ਤਾਂ ਲੋਕਡਾਊਨ 'ਚ ਨਹੀਂ ਦੱਸਿਆ ਹੈਗਾ ਵੀ ਮੈਂ ਕਿੱਥੇ ਹਾਂ ਕਿੱਥੇ ਨਾ। ਇਹਨੂੰ ਮੈਂ ਆਖਿਆ ਸੀ ਮੇਰੇ ਗੋਡੇ ਦੁਖਣ ਲੱਗ ਗਏ, ਪੁੱਤ ਫੋਨ ਲਾ ਲਿਆ ਕਰ ਉਹਨੂੰ। ਉਹ ਬੇਬੇ ਜੋ ਫੋਨ ਹੀ ਬੰਦ ਪਿਆ, ਮੈਂ ਕੀ ਕਰਾਂ ਹੁਣ? ਭੈਣ ਚੋਦਾ ਲੋਕਾਂ ਨੂੰ ਕੀ ਮੂੰਹ ਦਿਖਾਵਾਂਗੇ, ਪਹਿਲਾਂ ਤੇਰਾ ਵਿਆਹ ਕਰਿਆ ਸੀ ਸਾਗਰਾ ਤੋਂ, ਦੂਜੇ ਦਿਨ ਉਹ ਭੱਜ ਗਈ। ਆ ਦੂਜਾ ਵਿਆਹ ਕਰਿਆ ਸੀ 4 ਦਿਨ ਇਹ ਕੱਟਿਆ, ਉਹ ਭੱਜ ਗਈ। ਭੈਣ ਚੋਦਾ ਲੋਕ ਤਾਂ ਕਹਿਣਗੇ ਮੁੰਡੇ 'ਚ ਕਣ ਕੰਡਾ ਨਹੀਂ ਹੈਗਾ,
ਸਾਰੇ ਪਿੰਡ 'ਚ ਥੂ ਥੂ ਕਰਾਤੀ ਭੈਣ ਚੋਦਾਂ। ਪਹਿਲੀ ਪੀੜ੍ਹੀ 'ਚ ਇੰਨੀ ਦਿਲ ਸੀ ਭੈਣ ਚੋਦਾਂ, ਦੂਜੀ ਪੀੜ੍ਹੀ 'ਚ ਇੰਨੀ ਦਿਲ ਸੀ, ਤੀਜੀ ਪੀੜ੍ਹੀ 'ਚ ਆ ਕੇ ਭੈਣ ਚੋਦੀ ਤੋਂ ਸਾਰੇ ਕੰਮ ਦੀ। ਦੱਸ ਵੇ ਪਹਿਲੀ ਪੀੜ੍ਹੀ 'ਚ ਕੀ ਡੈਸ ਸੀ, ਦੂਜੀ ਪੀੜ੍ਹੀ 'ਚ ਕੀ ਡੈਸ ਸੀ ਚੋਦੀ? ਭੈਣ ਚੋਦੀ ਪਹਿਲੀ ਪੀੜ੍ਹੀ 'ਚ ਪਾਈ ਸੀ ਬੁੰਡ ਪਾਲ, ਦੂਜੀ 'ਚ ਪਾਈ ਸੀ ਬੱਖੀ ਪਾਲ, ਆ ਤੀਜੀ 'ਚ ਭੈਣ ਚੋਦੀ ਖੱਸੀ ਵੱਜਣ ਲਾ ਲਾਂਗੇ। ਭੈਣ ਚੋਦੀ ਕੁੱਤੀ ਸਾਲੀ, ਤੂੰ ਸਾਰਾ ਦਿਨ ਨਾ ਮਗਰ ਪਿਆ ਕਰ ਮੁੰਡੇ ਦੇ, ਗੱਲ ਕੋਈ ਦਿਲ 'ਤੇ ਲਾ ਕੇ ਬਹਿਜੂ, ਇਹ ਨਾ ਰੋਟੀ ਖਾਵੇ ਨਾ ਖਾਣ ਦੇਵੇ। ਚੋਦਾ ਹਜੇ ਮੇਰੇ 'ਤੇ ਬਲੇਮ ਕਰਦਾ ਭੈਣ ਚੋਦ। ਚੱਲ ਪੁੱਤ ਤੂੰ ਉੱਠ ਕੇ ਉਹ ਕਰ ਲਾ, ਜਦੋਂ ਅਗਲੀ ਵੱਗ ਗਈ। ਚੱਲ ਪੁੱਤ ਤੂੰ ਜਾ ਕੇ ਉਹ ਕੰਮ ਕੰਮ ਕਰ ਆਪਦਾ, ਪੈ ਜਾ ਜਾ ਕੇ, ਇਹ ਤਾਂ ਹੀ ਮਰੀ ਜਾਂਦਾ ਭੌਂਕੀ ਜਾਂਦਾ ਸਾਰਾ ਦਿਨ। ਖਾ ਲਿਆ ਕਰਨ ਦੇ ਰੋਟੀ ਚੋਰਿਆ, ਦੇਖ ਵਿਚਾਰਾ ਵਿਚਾਰੇ ਰੋਟੀ ਛੱਡ ਕੇ ਉੱਡ ਗਿਆ ਵਿਚਾਰੇ। ਸਾਨੂੰ ਰੋਟੀ ਕਿਹੜਾ ਚੱਜ ਦੀ ਬਣਾਉਣੀ, ਤੂੰ ਭੈਣ ਦੀ ਫੁੱਦੀ ਖਾਣੀ, ਕੁਆਂਟਲ ਤਾਂ ਨੂਣ ਪਾਇਆ ਪਿਆ ਚ। ਤੈਨੂੰ ਤਾਂ ਲੱਗਣੇ ਆ ਕੁਆਂਟਲ ਨੂਣ, ਖਬਰਾਂ ਕਿੱਧਰ ਝੁਲਸ ਕੇ ਆਉਣਾ ਸਾਰਾ ਦਿਨ, ਤੈਨੂੰ ਤਾਂ ਮੇਰੀ ਰੋਟੀ ਕਿਉਂ ਵਧੀਆ ਲੱਗਦੀ ਆ, ਆਥਣੇ ਆ ਕੇ ਹੁਣ ਲਾਹ ਸਿੱਟ ਕੇ ਉੱਡ ਗਿਆ ਕੁਆਂਟਲ ਨੂਣ ਨਾਲੇ। ਹੋਰ ਆ ਤੈਨੂੰ ਤੈਨੂੰ ਪਤਾ ਨਹੀਂ ਕਿਹੜੇ ਬਾਹਰ ਲੰਗਰ ਵਧੀਆ ਲੱਗਦੇ ਆ। ਲੈ ਚੌਰਾ ਪਿਆ ਮੂੰਹ ਟੱਡੀ ਲੜਕੇ ਜਵਾਕ ਨਾਲ ਇੰਨਾ, ਹੁਣ ਪਿਆ ਦੇ ਖੜਾ ਹੋਵੇ, ਖੜਾ ਹੋ ਜਾ, ਤੈਨੂੰ ਕਾਹਦੀਆਂ ਨੀਂਦਾਂ ਚੜੀਆਂ ਪਈਆਂ, ਮੂੰਹ ਟੱਡੀ ਪਿਆ ਹੋਣਾ ਜਵਾਕ ਨਾਲ ਇੰਨਾ ਲੜਕੇ। ਕੀ ਹੋ ਗਿਆ ਭੈਣ ਦੇ ਖਸਮਾਂ ਦੀ, ਸੌਣ ਤਾਂ ਦੇ ਦੇ ਹੁਣ ਮੈਨੂੰ, ਸੌਣ ਦੇ, ਉੱਥੇ ਲੜਕਿਆ ਇੰਨਾ ਜਵਾਕ ਨਾਲ, ਹੁਣ ਮੂੰਹ ਟੱਡ ਕੇ ਪੈ ਗਿਆ, ਤੈਨੂੰ ਕਾਹਦੀਆਂ ਨੀਂਦਾਂ ਚੜਗੀਆਂ ਤੈਨੂੰ? ਲੜਨ ਨੂੰ ਭੈਣ ਚੋਦੀ ਪਹਿਲੇ ਦਿਨ ਲੜੇ ਆ, ਪਹਿਲੇ ਦਿਨ ਲੜਿਆ, ਮੈਨੂੰ ਤਾਂ ਫਿਕਰ ਲੱਗਦਾ ਤੂੰ, ਉਹ ਗੱਲ ਦੱਸ ਮੈਨੂੰ। ਕਿਹੜੀ ਗੱਲ? ਤੂੰ ਕਹਿੰਦੇ ਆਪਣਾ ਜਗਤਾਰ ਖੱਸੀ ਖੁੱਸੀ ਕਹਿੰਦਾ ਸੀ ਤੂੰ? ਉਹ ਭੈਣ ਦੇ ਖਸਮਾਂ ਦੀ, ਐਂ ਥੋੜ੍ਹਾ ਮੁੰਡਾ ਤੇ ਫਿਰ ਤੂੰ ਕਹਿੰਦਾ ਕਾ ਤੁਸੀਂ? ਮੈਨੂੰ ਤਾਂ ਉਹਦਾ ਫਿਕਰ ਲੱਗ ਰਿਹਾ, ਉੱਥੇ ਭਾਂਡੇ ਨਹੀਂ ਮਾਂਜ ਗਏ, ਮੈਂ ਤਾਂ ਵਿਚਾਲੇ ਛੱਡ ਕੇ ਆ ਗਈ। ਭੈਣ ਚੋ ਦੀ ਟੋਏ 'ਚ 10 ਵਾਰੀ ਜੈਨ ਡੂਰੀ ਕੱਸਦਾ ਤਾਂ ਮੈਂ ਦੇਖਿਆ, ਕਿਤੇ ਊਂ ਨਾ ਉੱਥੇ ਕੰਮ ਧੰਦਾ ਕਰਦਾ ਹੋਵੇ ਕੋਈ। ਕੰਮ ਧੰਦਾ ਕਿਉਂ, ਭੈਣ ਚੋ ਦੀ ਤੀਵੀਆਂ ਵੀ ਲੈ ਕੇ ਜਾਂਦਾ ਇਹ। ਮੈਨੂੰ ਤਾਂ ਬੜਾ ਫਿਕਰ ਲੱਗ ਰਿਹਾ, ਆਪਣੀ ਪਹਿਲੀ ਨਹੀਂ ਆਈ ਦੂਜੀ ਨਹੀਂ ਆਈ, ਕਿਤੇ ਕਿਤੇ ਐਂ ਨਾ ਹੋਵੇ ਮੁੰਡਾ। ਓਏ ਐਂ ਕਣ ਕੰਡੇ ਕਰਕੇ ਨਹੀਂ ਭੱਜੀ ਭੈਣ ਦੇ ਯਾਰ ਦੀ ਇਹ? ਹੋਰ ਕਿਵੇਂ ਭੱਜੀ ਆ, ਮੈਨੂੰ ਤਾਂ ਹੋਰ ਹੀ ਵਿੱਢ ਲੱਗਦਾ। ਕਿਹੜਾ ਵਿੱਢ? ਮੈਨੂੰ ਤਾਂ ਐਂ ਲੱਗਦਾ ਕਿਤੇ ਆਪਣਾ ਜਵਾਕ ਜਾਂ ਊਂ ਤਾਂ ਨਹੀਂ ਕਿਤੇ ਪੈਪ ਚੱਕੀ ਫਿਰਦਾ। ਕਿਹੜੀ ਪੈਪ? ਭੈਣ ਦੇ ਖਸਮ ਦੀ ਕਿਤੇ ਗੋਡੇ ਨਾਲ ਬੰਨੀ ਫਿਰਦਾ ਹੋਵੇ। ਮਰਿਆ ਜਾ ਤਾਂ ਹੈਗਾ ਉਹ, ਢਾਈ ਤਾਂ ਰੋਟੀਆਂ ਖਾਂਦਾ, ਗੋਡੇ ਨਾਲ ਤਾਂ ਕਿਤੇ ਹੋਰ ਨਾ ਬੰਨ ਲੇ ਪੈਪ। ਭੈਣ ਦੇ ਖਸਮਾਂ ਦੀ, ਜਿਹੜੇ ਮਰੇ ਹੁੰਦੇ ਨੇ ਉਹਨਾਂ ਕੋਲ ਹੁੰਦੀ ਆ ਪੈਪ, ਜਿਹਨਾਂ ਦੇ ਬੀਣ ਵਰਗੇ ਢਿੱਡ ਹੁੰਦੇ ਉਹਨਾਂ ਕੋਲ ਥੋੜ੍ਹਾ ਹੁੰਦਾ। ਮੈਂ ਨਿੱਕੇ ਹੁੰਦੇ ਨੂੰ ਬਥੇਰਾ ਨਵਾਉਂਦੀ ਰਹੀ ਆ। ਉਹਨਾਂ ਕੋਲ ਤਾਂ ਭੈਣ ਦੇ ਖਸਮ ਦੇ ਸ਼ੂਗਰੇ ਹੁੰਦੇ ਨੇ, ਸ਼ੂਗਰੇ ਹੁੰਦੇ ਆ ਭਾਜਾ। ਭੈਣ ਦੇ ਖਸਮਾਂ ਦੀ ਉਹ ਤਾਂ ਉਈ ਭੱਜ ਗਈਆਂ, ਚਾਲ ਨਹੀਂ ਚੱਲੀ, ਚਾਲ ਨਹੀਂ ਚੱਲੀ, ਦੇਖ ਲਿਆ ਕਰ ਮਾੜਾ ਮੋਟਾ, ਕਿਸ ਤੋਂ ਪੁੱਛ ਲਾ ਨਾਰ ਜਿਹੜੇ ਮੁੰਡੇ ਰਹਿੰਦੇ ਇਹਦੇ। ਓਏ ਕੋਈ ਨਾ, ਭੈਣ ਦੇ ਖਸਮ ਦੀ 2 ਵਿਆਹ ਕਰਤੇ ਇੱਕ ਹੋਰ ਕਰ ਦਾਂਗੇ, ਆਪਣੇ ਕੋਲ ਕਿਹੜਾ ਘਾਟਾ ਕਿਸੇ ਚੀਜ਼ ਦਾ? ਘਾਟਾ ਤਾਂ ਨਹੀਂ, ਆਪਾਂ ਨੱਕ ਕਿਵੇਂ ਦਿਖਾਵਾਂਗੇ ਪਿੰਡ 'ਚ, ਆਪਣੀ ਤਾਂ ਪਹਿਲਾਂ ਹੀ ਥੂ ਥੂ ਹੋਈ ਪਈ ਆ। ਕੋਈ ਜਾਣ ਦੇ ਥੂ ਥੂ ਭੈਣ 'ਚ ਦਾਵੇ ਖੜ, ਤੂੰ ਤਾਂ ਹੈਗਾ ਲੰਡਾ ਲੋਚਾ, ਅਸੀਂ ਤਾਂ ਬਾਹਰ ਅੰਦਰ ਜਾਣਾ ਹੁੰਦਾ। ਓਏ ਚੱਲ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਨਾਲੇ ਹੋਰ ਉਹ ਜਵਾਕ ਜ਼ਿਆਦਾ ਸੌ ਗਿਆ ਜਾ, ਇੱਥੇ ਪੈ ਜਾ, ਆ ਜਾ ਤੂੰ, ਪੈ ਜਾ ਚੋਰਿਆ ਪੈ ਜਾ, ਓਏ ਆ ਜਾ, ਕੁਛ ਨਹੀਂ ਹੁੰਦਾ, ਆ ਜਾ ਪੈ ਜਾ, ਨਾਲੇ ਪੈ ਜਾ ਟਿੱਕੇ। ਉਹ ਪੈ ਜਾ ਭੈਣ ਦੇ ਖਸਮਾਂ ਦੀ, ਮੈਂ ਨਹੀਂ ਪੈਂਦੀ ਪੁੰਦੀ ਹੈਗੀ, ਨਾ ਸੌਣ ਦੇ ਮੈਂ ਉੱਤੇ ਲੜਕੇ ਆਇਆ ਤੂੰ ਮੇਰੇ ਨਾਲ। ਮੈਂ ਤਾਂ ਤੈਨੂੰ ਕਿੰਨਾ ਦਾ ਪਿਆਰ ਕਰਦਾ, ਕਿਹੜਾ ਪਿਆਰ ਆ, ਤੇਰੀ ਭੈਣ ਦੇ ਡਾਂਗ ਤੇਰੀ ਕੁੱਤੀ, ਆਏ ਓਏ ਰੱਬਾ, ਇਹੋ ਜਿਹੀ ਕੁੱਤੀ ਤੀਵੀ ਨਾ ਰੱਬਾ ਕਿਸੇ ਨੂੰ ਦਈ ਓਏ। ਕਿਹੜੀ ਵੀ ਕੁੱਤ ਕੁੱਤੀ, ਹੁਣ ਕੁੱਤੀ ਬਣਕਦਾ ਉੱਥੇ ਖਾ ਕੇ 35 ਲੰਗਰ ਨਾਲੇ ਲੜਕੇ ਸਾਡੇ ਨਾਲ। ਪੈ ਜਾ ਭੈਣ ਦੇ ਖਸਮਾਂ ਦੀ, ਪੈ ਜਾ, ਨਾਲੇ ਹੋਰ ਬੋਲੀ ਜਾਂਦਾ ਸਾਰੀ ਰਾਤ।
ਹੱਟੇ ਕਿ ਜਾ, ਤੇਰੀ ਕਿਤੇ ਪਿੱਠ ਵੀ ਪੱਟੂਗੀ। ਤੂੰ ਪੈ ਜਾ ਮੂੰਹ ਨਾਲ ਤਾਂ ਬੋਲਦਾ, ਹੁਣ ਪਿੱਛੋਂ ਹੀ ਬੋਲਣ ਲੱਗ ਗਿਆ ਤੂੰ, ਕਿਵੇਂ ਛੜਿਆ ਹਣ ਭਰਾਈ ਆ। ਆ ਮਿਸਤਰੀ ਹੁਣ ਕਿੰਨਾ ਕੁ ਟਾਈਮ ਲੱਗੂਗਾ? ਬਸ ਕੱਲ ਨੂੰ ਓਕੇ ਕਰਦਾ ਆ ਤੇਰਾ ਯਾਰ ਸਾਰਾ। ਹੁਣ ਕੀ ਕਸਰ ਕੀ ਰਹੇਗੀ ਇੱਥੇ ਬਾਈ? ਕਰ ਤਾਂ ਕੁਛ ਨਹੀਂ ਆਏਗੀ, ਬਸ ਇਹਦੇ ਨਾਲ ਦੇ ਐਲਮੋ ਘਟੀਆਂ ਐਲਮੋ ਲੈ ਯਾਰ। ਤੇ ਪਹਿਲਾਂ ਆ ਵੇਖ ਬਾਈ, ਆ ਮੰਗਾਈਆਂ ਸਾਰੀਆਂ ਯਾਰ। ਇਹ ਹੋਰ ਨੇ, ਆ ਹੋਰ ਨੇ, ਇੱਕ ਪੈਪ ਲਈ ਨਾਲ ਇਹਨਾਂ। ਫਿਰ ਮੈਂ ਸਾਰਾ ਉਹ ਇਕੱਠਾ ਲਿਆਉ, ਮੈਂ ਦੂਜਿਆਂ ਨੂੰ ਪੁੱਛਣਾ। ਹਾਂ ਉਹਨਾਂ ਨੂੰ ਪੁੱਛ ਲਾ ਸਾਰਿਆਂ ਨੂੰ। ਲੈ ਹੀ ਲੈਣਾ ਪਤਾ ਉਹਨਾਂ ਤੋਂ ਮੈਂ। ਹਾਂਜੀ ਮਿਸਤਰੀ ਸਾਹਿਬ, ਕਿਵੇਂ? ਮਸਾਲਾ ਮਸੂਲਾ ਬਹੁਤ ਹੈ? ਮਸਾਲਾ ਤਾਂ ਪਿਆ ਜੀ, ਪੰਜ ਕਿਲੋ ਹੋਰ ਲਿਆ ਜੀ। ਨਾਲਿਆਂ ਨਾਲ ਬਹੁਤ ਹੈ, ਨਾਲਿਆਂ ਨਾਲ ਪੰਜ ਕੋਲਵਾ ਪਾਉਣਾ ਪਊਗਾ ਜੀ। ਹਾਂਜੀ ਹੋਰ ਪਾਉਣਾ? ਉਹ ਤਾਂ ਪੈਣੇ ਚਾਰ ਪੰਜ। ਉਹ ਕਸਮਾਂ, ਚੱਲ ਮੈਂ ਰੰਗ ਵਾਲੇ ਨੂੰ ਪੁੱਛ ਹੀ ਲੈਂਦਾ ਫਿਰ। ਉਹ ਤੇਰਾ ਭਲਾ ਡਿੱਗ ਪਏ ਦਾ ਪਾਸੇ ਰੱਖ ਲਿਆ ਕਰੋ। ਹਾਂ ਵੀ ਕੀ ਹਾਲ ਹੈ? ਰੰਗ ਰੁੰਗ ਦਾ ਆਪਣਾ ਸਿਸਟਮ ਠੀਕ ਹੈ? ਰੰਗ ਮੰਗਾਈਏ ਹੋਰ ਕੇ? ਬਸ ਚੱਲ ਵਧੀਆ ਕਰ ਦਿਓ ਫਿਰ। ਠੀਕ ਹੈ ਵਧੀਆ ਕੋਕੇ ਚੜ੍ਹਨੇ ਆ। ਠੀਕ ਹੈ ਮੈਂ ਲਿਆ ਨਾ ਸਾਰਾ ਇਕੱਠਾ ਹੀ ਸਮਾਨ ਲਿਆ ਦੂੰਗਾ। ਨਿਪੋਲੀ ਲੈ, ਕਿਹੜਾ ਵੇਲਾ ਹੋ ਗਿਆ ਇਹਨਾਂ ਨੂੰ ਚੁਬਾਰੇ ਤੇ ਚੜੀਆਂ ਨੂੰ? ਐਂ ਤਾਂ ਨਹੀਂ ਮੁੜ ਕੇ ਵੀ ਥੱਲੇ ਵੀ ਕੋਈ ਦੇਖ ਲਾਂ? ਮੈਂ ਭਾਂਡੇ ਵੀ ਮਾਂਜ ਲਏ, ਕੱਪੜੇ ਵੀ ਧੋਤੇ, ਹੈ ਹੁਣ ਰੋਟੀ ਪਾਣੀ ਦਾ ਟਾਈਮ ਹੋਇਆ ਪਿਆ, ਹੁਣ ਉੱਤੋਂ ਹੀ ਨਹੀਂ ਉਤਰਦੀ ਹੈਗੀ, ਐਡੀ ਗੱਲਾਂ ਦੀ ਗਲਾਕੜ। ਨਹੀਂ ਆਪਾਂ ਕੱਲ੍ਹ ਨੂੰ ਚੱਲਾਂਗੇ ਫਿਰ 5 ਵਜੇ। ਨਾ ਨਾ ਮੈਂ ਨਹੀਂ ਜਾਂਦੀ ਤੇਰੇ ਨਾਲ। ਨਹੀਂ ਕੀ ਹੁੰਦਾ, ਤੂੰ ਵੀ ਮੱਚੀ ਜਾਂਦੀ ਰਹਿੰਦੀ ਮੇਰੇ ਤੇ। ਨਹੀਂ ਮੈਂ ਨਹੀਂ ਜਾਂਦੀ ਹੈਗੀ ਤੇਰੇ ਨਾਲ। ਨਹੀਂ ਮੈਂ ਵੀ ਤੇਰੀ ਗੱਲ ਕਰਾ ਦੂੰਗਾ ਉਹਨਾਂ ਨਾਲ। ਮੈਂ ਤਾਂ ਉਹਨਾਂ ਨਾਲ ਉਹੀ ਨਹੀਂ ਕਰਦੀ ਹੈਗੀ, ਤੈਨੂੰ ਪਤਾ ਤਾਂ ਹੈਗਾ ਮੈਂ ਤੁਹਾਨੂੰ ਨਹੀਂ ਵਧੀਆ ਰੱਖਦੇ ਹੈਗੇ ਉਹ। ਕੁਛ ਨਹੀਂ ਹੁੰਦਾ, ਚੱਲਾਂਗੇ ਆਪਾਂ ਕੱਲ੍ਹ। ਨਸ਼ੇੜੀ ਨੇ ਨਸ਼ੇੜੀ ਨਾਲ ਤਾਂ ਮੈਨੂੰ ਵਧੀਆ ਕਰਦੀ ਹੈ ਗੱਲ। ਐਂ ਨਹੀਂ ਕਰਦੇ ਹੁੰਦੇ। ਨਾ ਮੈਂ ਨਹੀਂ ਕਰਦੀ ਹੈਗੀ ਗੱਲ, ਚੱਲਾਂਗੇ ਆਪਾਂ ਕੱਲ੍ਹ। ਕੀ ਗੱਲਾਂ ਕਰਦੀਆਂ ਸੀ ਨੀ ਮੇਰੇ ਆਈ ਤਾਂ ਚੁੱਪ ਕਰ ਗਈਆਂ। ਨਾ ਹੁਣ ਚੁੱਲ੍ਹੇ ਚੌਂਕ ਦਾ ਟਾਈਮ ਹੋਇਆ ਪਿਆ, ਤੁਸੀਂ ਗੱਲਾਂ ਮਾਰੀ ਜਾਣੀ ਹੋਗੀਆਂ, ਤੇ ਮਾੜੀ ਮੋਟੀ ਇਹਨੂੰ ਮੱਤ ਵੀ ਦੇ, ਹੋਰ ਮੱਤਾਂ ਤਾਂ ਬਥੇਰੇ ਦਿੰਨੀ ਹੈਗੀ। ਕੱਲ ਨੂੰ ਇਹਨੇ ਬਗਾਨੇ ਘਰੇ ਜਾਣਾ, ਕਿਹੜਾ ਇਹਦੇ ਨਾਲ ਵਿਆਹ ਕਰਾਊ? ਖਵਾਈ ਖੜੀ ਤੇ ਪੂੜੇ ਖਾਸਮ ਨੂੰ। ਨੀ ਕੋਈ ਨੀ, ਖਵਾ ਦੂ ਮਾਸੀ, ਉਹੀ ਨਾ ਸਾਰਾ ਦਿਨ ਝਿੜਕੀ ਜਾਇਆ ਕਰ ਇਹਨੂੰ। ਮੈਂ ਮੱਤਾਂ ਦੇਣੀਆਂ ਨੇ, ਹੋਰ ਕੋਈ ਬਗਾਨਾ ਤੈਨੂੰ ਮੱਤ ਦੇਣ ਨੀ ਲੱਗਿਆ ਹੈਗਾ। ਆਪੇ ਕਰੂਗੀ ਕੰਮ, ਤੂੰ ਤਾਂ ਉਹੀ ਸਾਰਾ ਦਿਨ ਉਹਦੇ ਮਾਂ ਕਰ ਰਹਿੰਦੀ ਹੈਗੀ। ਤੇ ਕਿੱਥੇ ਜਾਣ ਨੂੰ ਕਹਿਣਗੇ ਤੁਸੀਂ? ਕਿਤੇ ਨਹੀਂ, ਉਹ ਤਾਂ ਮੈਂ ਕਹਿੰਦੀ 5 ਵਜੇ ਆਊਗੀ ਮੈਂ ਕੱਲ ਨੂੰ। ਤੇ ਆਪ ਵੀ ਤੂੰ ਕੰਮ ਧੰਦਾ ਸਾਰਾ ਨਿਮੇੜ ਦੀਆਂਗੀ, ਤੂੰ ਵੀ ਕੰਮ ਧੰਦਾ ਨਿਮੇੜ ਕੇ ਫੇਰ ਬੈਠਿਆ ਕਰੋ ਗੱਲਾਂ ਨੂੰ। ਚੱਲ ਆ ਹੁਣ ਕੰਮ ਧੰਦਾ ਕਰਿਆ ਕਰ ਮੇਰੇ ਨਾਲ ਸਾਰਾ, ਗੱਲਾਂ ਚ ਨੀ ਆਉਣ ਦਿੰਦੀ ਕਿਸੇ ਨੂੰ, ਬੈਠ ਕੇ ਕਿਸੇ ਥਾਂ ਦੀ ਸਾਰਾ ਦਿਨ। ਮੱਛਣਾ ਮੈਂ ਤਾਂ ਚੜ੍ਹਨ ਉਤਰਨਾ ਹੀ ਮਾਰਤਾ। ਆ ਜਾ ਹੁਣ, ਉੱਥੇ ਗਿੱਟੇ ਚੜਾਈ ਜਾਂਦੀ ਆ। ਨਹੀਂ ਜਾਣਾ ਨੀ ਕਿਤੇ ਵੀ, ਤਾਂ ਇੱਥੇ ਬੈਠ, ਇਹਨੂੰ ਮੱਤ ਦੇ ਕੇ ਜਾ ਕੋਈ ਰੋਟੀ ਪਾਣੀ ਬਣਾਉਣ ਦੀ। ਭੂਆ ਕਰਦੀ ਤਾਂ ਹੁੰਦੀ ਆ ਮੈਂ ਕਿੰਨੇ ਕੰਮ, ਸਵਾਹ ਕਰਦੀ ਆ। ਰੋਟੀ ਟੋਕੇ ਇਹਨੂੰ ਨਹੀਂ ਬਣਾਉਣਾ ਆਉਂਦਾ ਹੈਗਾ, ਪਰਸੋਂ ਆਟਾ ਗੁੰਨ ਕੇ ਬਹਿਗੀ ਇੱਟ ਵਰਗ ਕਰਡਾ, ਰੋਟੀਆਂ ਲਾਉਂਦੀ ਅੰਨੇ ਦੀ ਹਿੱਕ ਕਰ ਗਈਆਂ ਡਿੱਡ ਮੋਟੀਆਂ। ਨਹੀਂ ਕੰਮ ਕਰ ਲਿਆ ਕਰ ਭੋਲੀ, ਨਾਲੇ ਜੇ ਸਿੱਖੇਗੀ ਤਾਂ ਫੇਰ ਹੀ ਉਹ ਹੋਊਗਾ। ਦੇਖ ਲਾ ਹੁਣ, ਸੁਣ ਲਾ ਉਹਦੀ ਗੱਲ। ਕੋਈ ਨੀ, ਇਹ ਵੀ ਤੇਰੇ ਨਾਲ ਲੱਗੀ ਰਹਿੰਦੀ ਹੈ, ਤੈਨੂੰ ਦੇਖ ਦੇਖ ਕੇ ਕਰੀ ਜਾਇਆ ਕਰ। ਭਾਂਡੇ ਮੈਂ ਮਾਂਜਦੀ ਹੁੰਦੀ ਹਾਂ, ਰੋਟੀ ਮੈਂ ਬਣਾਉਂਦੀ ਹਾਂ, ਸਵਾਹ ਮਾਂਜਦੀ ਹਾਂ, ਭਾਂਡੇ ਵਿੱਚ ਤਾਂ ਉਹ ਮੈਂ ਸਾਬਣ ਛੱਡ ਦਿੰਦੀ ਹੈਗੀ, ਲੱਖਣ ਨਹੀਂ ਇਹਨੂੰ ਬਗਾਨਾ ਪੁੱਤ ਮੇਰੀ ਦਾੜੀ 'ਚ ਮੂਤਿਆ ਕਰੂ। ਸਹੀ ਗੱਲ, ਤੂੰ ਤਾਂ ਕਰ ਲੈ ਕਰ। ਅਗਲੇ ਕਹਿੰਦੇ ਕੀ ਸਿਖਾ ਕੇ ਤੋਰਿਆ ਇਹਨੂੰ। ਸੋਨੀ
ਹਾਂਜੀ ਉਰੇ ਆ ਗਾ ਹਾਂਜੀ ਚੱਲ ਆਪਾਂ ਨਾਲੇ ਤਾਂ ਬਾਣੀ ਦਾ ਫਾਹਾ ਵੱਢੇਗੇ ਹਾਂ ਰੌਲਾ ਪਾਉਂਦਾ ਸੀਗਾ ਠੀਕ ਹੈ ਹਾਂ ਤੇ ਨਾਲੇ ਜਿਹੜਾ ਤੇਰਾ ਅੱਗ ਸਵਾ ਰੋਜ਼ ਰੌਲਾ ਪਾਉਣੀ ਅੱਗ ਸਵਾਣੀ ਉਹ ਦਵਾ ਲਿਆ ਮੈਂ ਤੈਨੂੰ ਅੱਛਾ ਤੇ ਇੱਕ ਨਾ ਇੰਨੇ ਭੜਕੀਲੇ ਕੱਪੜੇ ਨਾ ਪਾਇਆ ਕਰ ਮੇਰੀ ਗੱਲ ਸੁਣ ਹਾਂ ਫਿਰ ਇਹਨੂੰ ਵੇਖ ਕੇ ਲੋਕ ਮਗਰ ਲੱਗਦੇ ਆ ਜੋ ਲੋਕ ਮਗਰ ਲੱਗਦੇ ਆ ਮੈਥੋਂ ਜਰਿਆ ਨਹੀਂ ਜਾਂਦਾ ਜੋ ਦੇ ਅੱਖਾਂ ਪਾੜ ਪਾੜ ਕੇ ਬੇ ਤੇਤੋਂ ਤਾਂ ਨਹੀਂ ਜਰਿਆ ਜਾਂਦਾ ਮੈਨੂੰ ਘਰੇ ਦਾ ਪਾਉਣ ਦੇ ਦਿਆ ਕਰ ਕੋਈ ਕੱਪੜਾ ਲੀੜਾ 3 ਸਾਲ ਹੋ ਗਏ ਸੂਟ ਸੁਣਿਆ ਇਹਨੂੰ ਮਗਰ ਵੱਖੀ ਪਾੜ ਪੂਤਾਂ ਵਾਂਗੂ ਦੁਪਹਿਰੇ ਵੀ ਨਹੀਂ ਸੌਂਦਾ 12 ਵਜੇ ਬਾਹਰ ਨਿਕਲਦਾ ਪੈ ਚੋਦੋ ਮਗਰ ਵੱਖੇ ਇੱਥੇ ਬਾਣਿਆ ਉਹਨੂੰ ਗਵਾਹ ਬਣਾਈ ਫਿਰਦਾ ਤਾਂ ਹੀ ਤਾਂ ਪੈਸੇ ਦੇਣ ਜਾਂਦੇ ਆਪਾਂ ਤੈਨੂੰ ਤਾਂ ਨਾ ਬਸ ਉਹਦਾ ਕੁੱਤੇ ਤੇ ਮੇਰਾ ਡਰ ਲੱਗਿਆ ਪਿਆ ਬਸ ਮਗਰ ਵੱਖੀ ਪਾੜ ਕੀ ਹੈਗਾ ਉਹ ਬਣਾ ਰੱਖੇ ਮੈਂ ਆਪ ਸਹੀ ਹੈਗੀ ਉਹ ਤੂੰ ਬਸ ਹੋਰ ਸਹੀ ਨਹੀਂ ਲੈਣਾ ਕੀ ਆਪਾਂ ਤਾਨਾ ਤੁਰਾ ਲਵਾ ਕੇ ਸੈੱਟ ਵਧੀਆ ਕਰ ਲਾਂਗੇ ਬਸ ਠੀਕ ਆ ਚੱਲ ਤੂੰ ਆ ਜਾ ਆਪਾਂ ਉਹ ਕਰਕੇ ਹੀ ਹੋਰ ਮੁੱਗਰ ਬੱਖੀ ਪਾੜ ਗੱਲਾਂ ਕੋਈ ਮੁੱਗਰਾ ਹਾਂ ਸਾਡੀ ਵੀ ਕਰਵਾ ਦੇ ਗੱਲ ਹੁਣ ਤਾਂ ਬਹੁਤ ਟਾਈਮ ਹੋ ਗਿਆ ਲਾਰੇ ਲਾਉਂਦੇ ਨੂੰ ਇੱਕ ਕਰਾਊਂਗਾ ਕੁੜੀ ਚੋਦ ਸਾਬਰ ਰੱਖੋ ਤੁਹਾਡੀ ਵੀ ਗਾਟੀ ਪਵਾਉਂਗਾ ਪਹਿਲਾਂ ਮੇਰੀ ਤਾਂ ਗਾਟੀ ਪੈ ਜਾਂਦਾ ਚੱਜ ਨਾਲ ਉਹ ਤੇਰੀ ਹਲੇ ਗਾਟੀ ਨੇ ਬਈ ਤੂੰ ਭੈਂਦਾ ਯਾਰ 250 ਬੱਖੀ ਪਾੜਦੀ ਸਾਬਰ ਤਾਂ ਸਾਡਾ ਦੇਖ ਓਏ ਤੁਹਾਡਾ ਹੀਲਾ ਕਰੂੰਗਾ ਐਸ ਕੀ ਤੁਹਾਡਾ ਪੱਕਾ ਹੀਲਾ ਕਰੂੰ ਨੂੰ ਪੱਕਾ ਬਸ ਥੋੜਾ ਜਿਹਾ ਸਾਬਰ ਰੱਖੋ ਸਾਡਾ ਤਾਂ ਯਾਰ 3 ਸਾਲ ਹੋ ਗਿਆ ਫੁੱਦੂ ਲਾਉਂਦੇ ਨੂੰ ਯਾਰ ਸਿੱਧੀ ਗੱਲ ਆ ਯਾਰ ਥੋੜਾ ਟਾਈਮ ਹੋਰ ਨਿਕਾਲੋ ਓਏ ਫੋਨ ਤੇ ਤੁਹਾਡੇ ਹੈਗਾ ਕੋਈ ਨਵਾਂ ਮਾਲ ਓਏ ਉਹ ਸਾਡੇ ਕੋਲ ਤਾਂ ਹੁੰਦਾ ਹੀ ਆ ਆਪਣੀ ਤੂੰ ਸਾਡੀ ਗੱਲ ਮੰਨਦਾ ਹੁੰਦਾ ਉਹ ਕਰਾਉਂਗਾ ਤੁਸੀਂ ਨਵਾਂ ਜੁੱਧ ਦਿਖਾਓ ਯਾਰ ਮੈਂ ਤਾਂ ਉਹ ਦੇਖ ਦੇਖ ਅੱਖ ਗਿਆ ਯਾਰ ਤੇਰੇ ਲਵੇ ਨਹੀਂ ਹੈਗੇ ਹੁਣ ਹੋਰ ਜੁੱਧ ਤਾਂ 10-10 ਵਾਰੀ ਦੇਖ ਲਿਆ ਆ ਦੇਖ ਓਏ ਆਹ ਬੱਲੇ ਓਏ ਰੇਡਾਂ ਵਾਲੀਆਂ ਬਣੀਆਂ ਪੈਂਦੀਆਂ ਇਹਦੇ ਵਿੱਚ ਓਏ ਆ ਤੂੰ ਕਿੱਥੋਂ ਲਿਆਂਦਾ ਓਏ ਆ ਤਾਂ ਨਵਾਂ ਹੀ ਲੱਗਦਾ ਹਨਾ ਯਾਰ ਹੋਰ ਬੱਲੇ ਬੱਲੇ ਮਗਰਾ ਓਏ ਹਾਂ ਸਕਾਰ ਆਉਂਦਾ ਓਏ ਓਏ ਯਾਰ ਤੂੰ ਪੈਸੇ ਦੀ ਕੀ ਫਿਕਰ ਕਰਦਾ ਤੂੰ ਮੰਗ ਤਾਂ ਸਹੀ ਯਾਰ ਮੂੰਹੋਂ ਖੁੱਲ੍ਹਾ ਕੈਸ਼ ਹੈ ਯਾਰ ਆਪਣੇ ਕੋਲ ਯਾਰ ਤੂੰ ਚੱਕ ਯਾਰ ਤੂੰ ਕਿੰਨੇ ਮਰਜ਼ੀ ਚੱਕ ਯਾਰ ਆਪਣੇ ਕੋਲ ਯਾਰ ਹੈ ਚੱਕ ਗੱਲਾਂ ਕਿਹੜੀਆਂ ਕਰਦਾ ਯਾਰ ਤੂੰ ਪੈਸੇ ਪੂਸੇ ਵਾਧੂ ਨੇ ਆਪਣੇ ਕੋਲ ਯਾਰ ਤੂੰ ਮੂੰਹੋਂ ਮੰਗ ਕੇਰਾ ਹੈ ਤੂੰ ਕਿਹੜਾ ਕਹਿ ਤਾਂ ਸਹੀ ਪੈਸੇ ਕਿੱਧਰ ਗਏ ਕਿਹੜੇ ਪੈਸੇ ਜਿਹੜੇ ਇੱਥੇ ਛੁੱਟੇ ਸੀ ਫੜਾਓ ਸਾਡੇ ਕੋਲੇ ਨਹੀਂ ਹੈਗੇ ਸਾਰੀ ਖੋਲੇ ਮੇਰੇ ਹੱਥ 'ਚ ਫੜਾ ਰੇ ਮੈਨੂੰ ਤਾਂ ਉੱਧਰ ਝਾਕਣ ਲੱਗ ਗਿਆ ਫੜਾ ਰੇ ਜੇ ਤਾਂ ਬੜਾ ਖੁੰਡਾ ਮਾਰੂ ਸਿਰ 'ਚ ਫੜਾ ਰੇ ਤੇਰੇ ਕੋਲੇ ਵੀ ਨੀ ਓਏ ਫੜਾ ਰੇ ਮੈਂ ਤਾਂ ਚੱਕੇ ਨਹੀਂ ਮੇਰੇ ਲਵੇ ਨਹੀਂ ਹੈਗੇ ਓਏ ਸਾਰਾ ਪਤਾ ਖੁੰਡਾ ਜਿੰਦਾ ਹੈ ਦੇਖ ਫੜਾ ਰੇ ਗੱਲਾਂ ਦਾ ਹੁਣ ਵੱਡੀਆਂ ਵੱਡੀਆਂ ਕਰਦਾ ਸੀਗਾ ਗੱਲਾਂ ਦਾ ਕੀ ਹੈ ਗੱਲਾਂ ਹੀ ਨੇ ਐਂ ਥੋੜ੍ਹਾ ਹੁੰਦਾ ਵੀ ਐਂ ਛੱਡਾਂਗੇ ਰੁਪਈਏ ਫੜਾ ਰੇ ਮਾਰਦਿਆ ਗੱਲਾਂ ਭੈਣ ਦਾ ਸਾਰੀ ਚੁਗਲੇ ਬਿੰਗੇ ਕਰਤੇ ਨੋਟ ਇੰਨੇ ਸੋਹਣੇ ਸੋਹਣੇ ਗਾਂਧੀ ਵਾਲੇ ਭੈਣ ਦੇ ਜੱਬਲ ਜੀ ਬੰਦਾ ਵਾਲਾ ਲੁੱਚਾ ਕਰ ਸੀ ਹੋਰ ਯਾਰ ਗੱਲਾਂ ਓਏ ਦੇ ਦੂੰਗਾ ਯਾਰ ਦੇ ਦੂੰਗਾ ਅੱਗੇ ਦਿੱਤੇ ਨੀ ਤੁਹਾਨੂੰ ਯਾਰ ਉਹ ਤੂੰ ਤਾਂ 50 ਦੇ ਨੋਟ ਵਾਲਾ ਯਾਰ ਨੋਟ ਤਾਂ ਦੇ ਕਿੱਡਾ ਭੈਣ ਦਾ ਤੋਤੇ ਦੇ ਕੰਨ ਜਿੱਡਾ ਕੋਈ ਨਾ ਫਿਕਰ ਨਾ ਕਰ ਆਪੇ ਕੰਮ ਦੋ 3 4 5 6 7 8 9 10 11 12 13 14 15 16 17 18 19 ਇੱਕ ਘੱਟਾ ਓਏ ਸਾਨੂੰ ਕੀ ਪਤਾ ਹੈ ਸਾਡੇ ਕੋਲੇ ਨਹੀਂ ਹੈਗਾ ਇੱਧਰ ਉੱਡ ਉੱਡ ਗਿਆ ਹੋਣਾ ਦੇ ਦਿਓ ਤੁਸੀਂ ਇੱਕ ਨੋਟ ਘੱਟਾ ਓ ਹੈ ਨਹੀਂ ਲੈ ਦੇਖ ਲੈ ਜੇਬਾਂ ਸਾਡੀਆਂ ਦੇਖ ਲਓ ਤੁਹਾਡੀ ਮੈਂ ਗੱਲ ਨਹੀਂ ਕਰਾਉਣੀ ਮੈਂ ਫਿਰ ਕਹੂੰਗੀ ਮੈਂ ਤਾਂ ਨਾ ਕੱਟ ਦੂੰ ਤੁਹਾਡਾ ਪਰਚੀ 'ਚੋਂ ਇੱਕ ਨੋਟ ਘੱਟ ਹੈ ਵੱਡਾ ਨੋਟ ਹੈ ਤੁਹਾਡੇ ਕੰਮ ਦਾ ਨਹੀਂ ਹੈਗਾ ਤੁਹਾਨੂੰ ਛੋਟਾ ਦੇ ਦੂੰ ਦੇ ਦਿਓ ਇੱਕ ਨੋਟ ਘੱਟ ਹੈ ਹਾਂ ਹੁਣ ਹੋਏ ਨਾ 20 ਚੱਲ ਇੱਕ ਤਾਂ ਦੇ ਦੇ ਯਾਰ ਉਹ ਤੁਹਾਨੂੰ ਦੂਜੇ ਤਾਂ 50 ਦੇ ਨੋਟਾਂ ਵਾਲੇ ਹੋ ਯਾਰ ਤੁਸੀਂ ਗੱਲਾਂ ਕਰ 50 ਦੇ ਹੀ ਦੇ ਦੇ
ਫੇਰ ਦੂੰ ਤੁਹਾਨੂੰ ਮੈਂ ਥੋੜਾ ਕੰਮ ਜਾ ਕੇ ਸਾਡੀ ਗੱਲ ਤਾਂ ਕਰਵਾ ਦੇਗਾ ਕਾ ਕਰਾਂਗਾ ਪੱਕਾ ਮੈਂ ਆਉਣਾ ਬਸ 5 ਮਿੰਟ ਖੜ ਜਾਓ ਬਸ ਆਪਣਾ ਵੀ ਫੁੱਦੂ ਹੀ ਲਾਉਣ ਲੱਗ ਗਿਆ ਹਨਾ ਇਹ ਹੋਰ ਭੈਣ ਦਾ ਯਾਰ ਫੁੱਦੂ ਹੀ ਬਣਾਈ ਜਾਂਦਾ ਰਹਿੰਦਾ ਆਪਾਂ ਤਾਂ ਗੱਲਾਂ ਬਾਤਾਂ 'ਚ ਹੀ ਲੰਘ ਜਾਂਦਾ ਭੈਣ ਦਾ ਯਾਰ ਕੋਈ ਨਾ ਆਊ ਸਾਹਿਬ 'ਚ ਕਦੇ ਤਾਂ ਅੜਾ ਦੇਖੂ ਤੂੰ ਯਾਰ ਨਵਾਂ ਜੁੱਧ ਦੇਖ ਯਾਰ ਫੁੱਲ ਵੱਡਾ ਖਜ਼ਾਨਾ ਬੀਬਾ ਪੈਸੇ ਤੈਨੂੰ ਆਮੋ ਆਮ ਹੋ ਜਾਣਗੇ ਇਹ ਬਾਬਾ ਜੀ ਕਿੱਥੇ ਦੱਬਿਆ ਹੋਇਆ ਬੀਬਾ ਦੱਬਿਆ ਨੀ ਹੋਇਆ ਇਹ ਖਜ਼ਾਨਾ ਇਹ ਤਾਂ ਤੁਹਾਡੇ ਆਲੇ ਦੁਆਲੇ ਤੁਰਿਆ ਫਿਰਦਾ ਤੁਰਦਾ ਫਿਰਦਾ ਖਜ਼ਾਨਾ ਤੈਨੂੰ ਬਾਜਾ ਮਾਰਦਾ ਵੀ ਦੱਸ ਤੈਨੂੰ ਕਾਹਦੀ ਲੋੜ ਹੈ ਵਿੱਚਾ ਤੈਨੂੰ ਕੀ ਚੀਜ਼ ਚਾਹੀਦੀ ਹੈ ਖਜ਼ਾਨਾ ਤੇਰੇ ਕੋਲੇ ਫਿਰਦਾ ਬੀਬਾ ਤੁਰਦਾ ਫਿਰਦਾ ਖਜ਼ਾਨਾ ਬਾਬਾ ਜੀ ਖਜ਼ਾਨਾ ਕਿੱਥੇ ਖਜ਼ਾਨਾ ਵੇ ਕਿਤੇ ਨੀ ਮੈਂ ਤਾਂ ਊਂ ਕਹਿੰਦੀ ਸੀ ਕੋਈ ਨਾ ਹੁਣ ਤਾਂ ਲਵੀ ਲੱਗਿਆ ਹੋਇਆ ਖਜ਼ਾਨਾ ਮਿਲ ਜੂਗਾ ਸ਼ੁਕਰਾ ਸ਼ੁਕਰਾ ਸੁਣ ਲੈ ਸ਼ੁਕਰਾ ਚਲੋ ਕਿੱਧਰ ਮੂੰਹ ਚੱਕੀ ਜਾਂਦਾ ਦੁਕਾਨ ਤੋਂ ਜਾਂਦਾ ਲੱਗਿਆ ਪਿਆ ਉਹ ਤੇਰਾ ਭਲਾ ਹੁਣ ਤਾਂ ਪੈਸੇ ਦੇਣ ਆਏ ਸੀ ਹੁਣ ਹੈ ਨੀ ਗਾ ਫਿਰ ਆਖੂਆ ਮੇਰੇ ਪੈਸੇ ਨੀ ਦਿੱਤੇ ਕਦੇ ਕਿਸੇ ਨੂੰ ਲਿਆਉਂਦਾ ਕਦੇ ਕਿਸੇ ਨੂੰ ਲਿਆਉਂਦਾ ਜਿਹਨੂੰ ਮੱਥੇ ਲਾਵੇ ਰਾਜੀ ਉਹਨੂੰ ਵੀ ਲਿਆਉਂਦਾ ਸ਼ਿਕਾਰ ਨਿਕਲਿਆ ਕੁੱਤੀ ਮਤਾਈ ਮਰ ਗਈ ਉਹ ਗੱਲ ਬਣ ਗਈ ਹੁਣ ਪੈਸੇ ਦੇਣੇ ਸੀ ਚੱਲ ਕੋਈ ਨੀ ਸਵੇਰ ਦੇ ਜਾਵਾਂਗੇ ਹੁਣ ਸਵੇਰੇ ਫੇਰ ਆਵਾਂਗੇ ਭਗਾਈ ਕਰਨ ਜਦ ਦੇਣੇ ਨੇ ਫਿਰ ਆਉਣਾ ਕਿਹਦਾ ਬੂਥਾ ਚੱਕ ਕੇ ਕਿੱਧਰ ਤੁਰਿਆ ਫਿਰੂਗਾ ਚੱਲ ਆਇਆ ਕੋਈ ਨਾ ਜਦ ਦੇਣੇ ਨੇ ਪੈਸੇ ਤਾਂ ਦੇਖ ਕੇ ਜਾਣੇ ਪੈਣਗੇ ਪੈਸੇ ਤਾਂ ਦੇਣੇ ਆ ਹਾਂ ਨੀ ਤੇਰਾ ਘਰੇ ਘੁਰੇ ਜਾਣਾ ਯਾਦ ਨੀ ਧੜਕੇ ਦੇ ਇੱਥੇ ਥੱਲਾ ਧਰੀ ਬੈਠੀ ਆ ਨਹੀਂ ਜਾਊਂਗੀ ਉੱਚੀ ਕਾਹ ਤੋਂ ਬੋਲਦੀ ਆ ਇੰਨੀ ਨਾਲੇ ਉਹਨਾਂ ਦਾ ਗੇਟ ਐਡੀ ਜ਼ੋਰ ਦੀ ਮਾਰਿਆ ਤੂੰ ਲਸੂ ਲਸੂ ਕਰਦੀ ਆ ਗਈ ਕਿਆ ਲਸੂ ਲਸੂ ਕਰਦੀ ਆਵਾਂ ਤੇਰੇ ਹਿੱਸੇ ਦੇ ਸਾਰੇ ਕੰਮ ਤਾਂ ਮੈਂ ਕਰਕੇ ਆਈ ਆ ਕੀ ਕੰਮ ਕਰਕੇ ਆਈ ਮੈਂ ਸਾਰਾ ਕਰਕੇ ਆਈ ਸੀ ਘਰੇ ਆਪਣਾ ਕੱਪੜੇ ਮੈਂ ਧੋਤੇ ਭਾਂਡੇ ਮੈਂ ਮਾਂਜਤੇ ਸਾਰਾ ਕੰਮ ਤਾਂ ਮੈਂ ਨਵੇੜਿਆਗਾ ਅੱਛਾ ਦੱਸ ਕੇ ਤਾਂ ਆਈ ਸੀ ਵੀ ਮਾਂ ਨੂੰ ਮੈਂ ਮਾਸੀ ਕੇ ਘਰੇ ਚੱਲੀ ਹੈਗੀ ਸਵਾਹ ਦੱਸ ਕੇ ਆਈ ਆ ਮਾਂ ਤਾਂ ਮੇਰਾ ਸਿਰ ਖਾਈ ਜਾਂਦੀ ਤੜਕੇ ਦੀ ਵੱਡੀ ਕਿੱਧਰ ਗਈ ਚੱਲ ਫਿਰ ਹੌਲੀ ਬੋਲ ਲੈ ਮਾਸੀ ਬੈਠੀ ਉਹਦੀ ਇੱਜ਼ਤ ਕਰ ਲੈ ਮੈਨੂੰ ਮਾਸੀ ਮੂਸੀ ਦਾ ਕੋਈ ਟਿੱਕਾ ਨਹੀਂ ਚੁੱਪ ਕਰਕੇ ਤੂੰ ਮੇਰੇ ਨਾਲ ਤੁਰ ਸਿੱਧੀ ਹੋ ਕੇ ਕੀ ਬੋਲਦੇ ਮੇਰੇ ਤੂੰ ਆਵਾ ਤਾਂ ਆ ਜਾ ਨਾਲੇ ਤਿੰਨ ਤਰੀਕਾਂ ਨੂੰ ਪਿੱਛੇ ਕਰ ਕਿਵੇਂ ਆਈਦਾ ਤਾਂ ਮਾਰ ਗੇਟ ਤੋੜਾ ਕੇ ਤੋੜਨ ਤੇਰੇ ਬਾਪ ਦੇ ਪੈਸੇ ਲੱਗੇ ਨੇਗੇ ਮੈਨੂੰ ਤਾਂ ਮਾਸੀ ਕੋਈ ਤਰੀਕਾ ਨਹੀਂ ਚੁੱਪ ਕਰਕੇ ਇਹਨੂੰ ਕਹਦੇ ਸਿੱਧੀ ਹੋ ਕੇ ਮੇਰੇ ਨਾਲ ਤੁਰੇ ਸੁਣ ਨਾਲੇ ਕੋਰੇ ਪੰਜਰਾਂ ਦਾ ਘਰ ਨਹੀਂ ਹੈਗਾ ਜਿਹੇ ਆ ਗਈ ਇੱਥੇ ਹਾਂ ਵੀ ਕੋਈ ਲਾਂਬਾ ਖਟਕ ਲਈ ਜੂਗੀ ਕੋਈ ਚੱਜ ਦੀ ਮੱਤ ਸਿੱਖ ਕੇ ਜਾਊਗਾ ਇੱਥੋਂ ਮੈਨੂੰ ਤਾਂ ਕੋਈ ਪਤਾ ਨਹੀਂ ਕਿਹੋ ਜਿਹਾ ਘਰ ਆ ਕੋਈ ਨਹੀਂ ਤੂੰ ਤਾਂ ਹੈਗੀ ਜਹਾਜੀ ਚਾਗਲ ਹੈਗੀ ਆਗੀ ਨਹੀਂ ਕੋਈ ਨਹੀਂ ਬਸ ਚੁੱਪ ਕਰ ਚੱਲ ਵੱਧ ਘੱਟ ਨਾ ਬੋਲ ਮੈਨੂੰ ਬਾਗ ਜਾ ਇੱਥੋਂ ਚੁੱਪ ਕਰ ਮੇਰੇ ਜੂੰਡੇ ਨਾ ਪਟਾਣੀ ਤੂੰ ਕਿਤੇ ਚੱਲ ਬਕਵਾਸ ਨਾ ਕਰ ਆਪਦੀ ਕੋਈ ਤੇ ਹੋਰ ਮੈਂ ਤੇ ਮਹਿਕ ਜੀ ਕਢਾਣੇ ਆਉਂਦੀ ਨਾ ਰੱਖਿਆ ਮਾਂ ਪੈਣੇ ਮਹਿਕ ਚੱਜ ਦੀ ਨਹੀਂ ਹਾਲ ਦੀ ਨਹੀਂ ਮਹਿਕ ਖੱਟੇ ਦੁੱਧ ਜਿੰਨਾ ਸਵਾਦ ਇਹਨਾਂ ਲੱਡਰ ਚੋਂ ਚੱਦੀ ਮਹਿਕ ਦੀ ਚੱਲ ਨਹੀਂ ਆਟਾ ਉੱਟਾ ਗੁੰਨ ਤੂੰ ਵੀ ਬੰਨਾ ਚ ਮਸਾਲੇ ਪੂ ਕੇ ਦੀਆਂ ਸਾਰੀ ਦਿਹਾੜੀ ਲੰਡਰ ਨਾ ਕੋਈ ਕੰਮ ਧੰਦਾ ਕਰੇ ਬਸ ਹੁਣ ਕੋਈ ਨੀ ਘਰੇ ਚੱਲ ਮਾਂ ਤੋਂ ਸਲਕਾਉ ਤੇਰਾ ਬੱਬਰ ਆ ਜਾ ਤੁਰੇ ਚੁੱਪ ਕਰ ਨੀ ਬਸ ਹੁਣ ਬੀਹੀ ਚ ਤਾਂ ਬਾਹਰ ਛੱਡ ਦੇ ਨਾਲੇ ਬੋਲਨਾ ਬੀਹੀ ਦੀਦੀ ਨੀ ਤੈਨੂੰ ਕਿਉਂ ਛੱਡ ਪਹਿਲੀ ਗੱਲ ਦੱਸ ਮੇਰੇ ਸੂਟ ਕਿਉਂ ਪਾ ਕੇ ਆਈ ਤੂੰ ਕਿਉਂ ਤੂੰ ਕਿਹੜਾ ਮੇਰੇ ਪਾਉਂਦੀ ਨੀ ਕਦੋਂ ਪਾਇਆ ਮੈਂ ਤੇਰਾ ਸੂਟ ਨਾਈਟ ਸੂਟ ਪਾਉਂਦੀ ਨੀ ਹੈ ਮੇਰਾ ਬਸ ਕਰ ਬੀਹੀ ਚ ਗੱਲਾਂ ਕਰਦੇ ਹੁੰਦੇ ਚੱਲ ਘਰੇ ਤੇਰੇ ਬਾਲ ਮੈਂ ਫੱਟੂ ਮਾਂ ਤੋਂ
ਚਲ ਕੋਈ ਨਾ, ਲੱਛਣ ਤੇਰੇ ਇਹੋ ਜਿਹੇ ਜੁੰਡਲ ਦੇ, ਮੇਰੇ ਨਾਲ ਬਾਲੀ ਬਕਵਾਸ। ਚਲੋ ਜੀ, ਅੱਜ ਮੈਨੂੰ ਕੁਛ ਨਾ ਕੁਛ ਖਵਾ ਦਿਓ ਉੱਥੇ। ਉਹ ਕੀ ਖਾਣਾ ਬੋਲ, ਮੈਂ ਤਾਂ ਗੋਲ ਗੱਪੇ ਖਾਣੇ। ਗੋਲ ਗੱਪੇ ਆਪਾਂ ਹੱਥ ਘੋਲ ਜਾਂਦੇ ਵਿੱਚ, ਉਹ ਖਾਏਗੀ। ਚੱਲ ਕੋਈ ਨਾ, ਤੂੰ ਤਾਂ ਐਂ ਕਰਦਾ ਹੁੰਦਾ ਗਾ। ਐਂ ਕਿਉਂ ਕਰਦਾ ਹੁੰਦਾ, ਛੱਡ ਪਰੇ ਗੋਲ ਗੱਪਿਆਂ ਨੂੰ ਤੂੰ। ਨਹੀਂ, ਮੈਂ ਤਾਂ ਗੋਲ ਗੱਪੇ ਹੀ ਖਾਣੇ ਨੇ। ਚੱਲ ਫਿਰ, ਚਲੋ। ਕੀ ਹਾਲ ਹੈ ਵੀਰੇ? ਅੱਧੇ ਹੀ ਆ ਦੋ ਪਲੇਟਾਂ। ਗੋਲ ਗੱਪੇ ਭਾਈ, ਗੋਲ ਗੱਪੇ ਮੈਨੂੰ ਵੀ ਖਵਾ ਦੇ ਭਾਈ। ਆ ਮਿੱਠਾ ਸਮਾਰ ਕੇ ਪਾ ਦੀ ਕਰਾਂ। ਹਾਂ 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 ਹਾਂ, ਇੱਧਰ ਪਾ ਦੇ ਭਾਈ, ਪਹਿਲਾਂ ਇੱਧਰ ਪਾ ਦੇ, ਇੱਧਰ ਪਾ ਦੇ। ਇੰਜਣ ਪਾ ਦਾ ਤੂੰ, ਇੰਜਣ ਲਾ ਭਾਈ ਯਾਰ, ਫੜ ਪੈਸੇ। ਚੱਲ ਆ, ਚਲ ਕੇ ਰੱਖ ਦੇ। ਉਹ ਗੋਲ ਗੱਪੇ ਦਾ ਖਾ ਲੈਣ ਦੇ, ਕੰਜਰ ਦਾ ਪੀਸਰੇ ਜਾਂਦਾ। ਤੂੰ ਮੈਨੂੰ ਖਵਾ ਯਾਰ, ਇਹ ਯਾਰ ਕਿੱਥੇ ਗੋਲ ਗੱਪੇ ਖਵਾਉਣ ਵਾਲਾ ਯਾਰ। ਮੈਨੂੰ ਖਵਾਉਣ ਤਾਂ ਦੇ ਦਿੰਦਾ ਗੋਲ ਗੱਪੇ। ਕਿਉਂ, ਉਹ ਆਇਆ ਖੜਾ ਸੀ ਭੈਣ ਚੋਦ ਡਿਫਾਲਟਰ ਜਿਹਾ। ਤੂੰ ਤਾਂ ਉਸੇ ਤੋਂ ਡਰੀ ਜਾਇਆ ਕਰ। ਡਰਦਾ ਨੀ ਮੈਂ ਤੋਂ, ਅੱਜ ਪਹਿਲੀ ਵਾਰੀ ਆਖਿਆ ਸੀਗਾ ਰੋਜ਼ ਖਵਾਉਂਦਾਗਾ, ਦੂਜਾ ਰੋਟੀ ਰੋਟੀ ਜੇ ਕੋਈ ਆ ਗਿਆ ਨਾ ਕਦੀ ਵੀ ਘਰੇ ਹੈਣੀ ਗੀ। ਚੰਗਾ ਭੀੜੇ ਦਾ ਕੁੜੀ ਚੋਦੇ ਨੇ ਕੰਧੇ ਵਾਲੀਆਂ ਉੱਚੀਆਂ ਚੱਕਤੀਆਂ, ਮੁੰਡਾ ਕੰਜਰ ਦਾ ਕਰੰਟ ਵਾਲੀ ਤਾਰ ਲਾ ਦੇ ਤਾਂ ਔਖੀ ਹੋਜੂ। ਭੈਣ ਕਢਾਵਾ ਮਿਸਤਰੀ ਲਾਈ ਬੈਠਾ ਤਾਂ ਰੰਗ ਰੁੰਗ ਵਾਲੇ, ਇੰਨੇ ਪੈਸੇ ਕਿੱਧਰੋਂ ਆ ਗਏ ਯਾਰ? ਬੜਾ ਤਾਂ ਭੈਣ ਦਿਆਂ ਨੇ ਘਰ ਦਾ ਨਕਸ਼ਾ ਹੀ ਬਦਲਤਾ ਕੰਜਰ ਦੇ ਨੇ। ਕਿੱਧਰ ਮਰ ਗਈ ਭੈਣ ਦੇ ਯਾਰ ਦੀ? ਨੀ ਸੋਨੀ ਘਰੇ ਹੀ ਆ? ਨੀ ਸੋਨੀ ਭੈਣੇ, ਸੋਨੀ ਕਿੱਥੇ ਆ? ਬੁਲਾਓ ਹੁਣ। ਆ ਗਈ ਜੀ, ਆ ਗਈ। ਹੋਰ ਸੁਣਾ, ਠੀਕ ਆ? ਵਧੀਆ, ਆਪਾਂ ਇੱਧਰ ਬਹਿੰਦੇ, ਇੱਧਰ ਮਿਸਤਰੀ ਲੱਗ ਰਹੇ ਨੇ। ਆ ਦੱਸ। ਦੇਨ ਹੋਰ ਦੱਸ, ਕਿਵੇਂ ਆਉਣੇ ਹੋਏ ਤੇਰੇ ਆਏ? ਨਹੀਂ ਭੈਣੇ, ਮੈਂ ਉਹੀ ਆ ਗਈ ਬਸ, ਗੇੜਾ ਬੱਚਿਆ ਮੇਰਾ। ਮੈਂ ਕਿਹਾ ਮੈਂ ਸੋਨੀ ਭੈਣ ਕੋਲ ਜਾਇਆ ਮੈਂ। ਚੱਲ ਅੱਛਾ, ਵਧੀਆ ਕਰਿਆ। ਨਹੀਂ ਆਪਾਂ ਤਾਂ ਤੀਆਂ ਵੇਲੇ ਦੇ ਇਕੱਠੇ ਹੋਏ ਹੋਏ ਆ, ਉੱਥੇ ਬੜਾ ਜੀ ਲੱਗਦਾ ਸੀ। ਹੋਰ ਦੱਸ, ਹੁਣ ਤਾਂ ਸੌਣ ਚ ਤੀਆਂ ਲਾਵਾਂਗਾ।
ਅੱਛਾ ਹੋਰ ਕੋਈ ਗੱਲਬਾਤ? ਬੇ ਤੂੰ ਉਰੇ ਕੀ ਕਰ ਜਾਂਦਾ? ਗੱਲ ਬਾਤ ਮੈਂ ਤੇਰੇ ਕੋਲ ਇੱਕ ਕੰਮ ਆਈ ਆ। ਇੱਕ ਗੱਲੋਂ ਮੇਰਾ ਦਿਲ ਵੀ ਡਰਦਾ ਵੀ ਤੈਨੂੰ ਕਵਾਂ ਕਿ ਨਾ ਕਵਾਂ। ਕਿਉਂ ਮੈਂ ਕੀ ਵੇਜਣੇ ਪੁਲਿਸ ਆਈ ਆ ਵੀ ਤੂੰ ਤਾਂ ਡਰ ਰਹੀ ਆ? ਦੱਸ ਮੈਨੂੰ ਗੱਲ ਕੀ ਆ? ਗੁੱਸਾ ਤਾਂ ਨਹੀਂ ਕਰਦੀ? ਜੇ ਗੁੱਸੇ ਵਾਲੀ ਹੋਈ ਗੁੱਸਾ ਵੀ ਕਰ ਲੂੰਗੀ। ਅੱਛਾ ਨਹੀਂ ਮੈਂ ਤੈਨੂੰ ਕਿਵੇਂ ਦੱਸਾ ਅੜ ਗਏ ਮੈਂ ਨਾ ਤੈਨੂੰ ਮੈਨੂੰ ਗੁੱਸਾ ਤਾਂ ਨਹੀਂ ਕਰਦੀ ਸੱਚੀ ਦੱਸ? ਨਹੀਂ ਨਹੀਂ ਕਰਦੀ ਸੌਂਕਣ ਕਿਵੇਂ ਕਰੀ ਜਾਂਦੀ ਦੱਸ? ਨਹੀਂ ਮੇਰੀ ਗੱਲ ਸੁਣ।